पुछो सवाल मिलेगा जवाब की लड़ी नूं अगे तोरदिआं होइआं 44 नंबर सवाल लैके मैं तुहाडे सामने हाजिर हाँ। सवाल पुछण वाले ने गुरप्रीत सिंह। इन्हां दा सवाल है कि कुठा मास की हुंदा है। गौर करियो, मास दे विषय दे उत्ते ऑलरेडी मैं एक वीडियो बनाई हुई है जिसका लिंक मैं आई बटन दे विच शेयर किया है। जिन्हां ने वो वीडियो नहीं वेखी उस वीडियो नूं जरूर वेख लियो। बाकी कुठा मास की हुंदा है वो मैं अज दी इस वीडियो दे विच क्लीयर करन दी कोशिश करांगा। सब तो पहला आपां भगत कबीर जी का एक शब्द लैने आ, मुल्ला कहो न्याओ खुदाई तेरे मन का भरम ना जाई। हे मुल्ला, तू दुनिया दे लोकां नूं खुदा दे न्याय दीआं गल्लां दसदा फिरदा है कि खुदा दा न्याय इस तरीके नाल होना है, पर तेरे मन का भरम ना जाई। पर हे मुल्ला, तेरे अपने मन दा भरम जिहड़ा है ना, वह तो दूर होया ही नहीं। तू तो अज तक अपने अंदर भरम पा के बैठा होया है, क्योंकि तेनू पता ही नहीं है कि खुदा कौन है, तेनू पता ही नहीं है कि खुदा दा न्याय की है, खुदा दीआं गल्लां की ने। ये तो तेनू जो पढ़ा दिता गया तू उही गल्लां कुछ कु गिणिया चुनिया गल्लां दुनिया दे लोकां नू दसी जा रहा है ते अपने वाले पासे नू लाई जा रहा है, पर सच्चाई दा तेनू कख भी नहीं पता। इस करके तेरे अंदर जिहड़ी भटकना है ना, वो ते अज भी बनी हुई है, तू आप भी भरम दे विच ही है। वेद कतेब कहो मत झूठे, झूठा जो ना विचारे। कहिंदे वेखो भटकना की है, भुलेखा की है। दुनिया दे लोग जिहड़े ने ना, जिहदे विच मुल्लां भी एक है। हुण इत्थे गौर करियो, गल जिहड़ी है ना वो कल्ली मुल्लां दी नहीं है। मुल्लां नूं तां संबोधन कर दिता, पर गल मेरी भी चल रही है, तुहाडी भी चलदी पई है, दुनिया दे हर एक मनुख की गल चलती पई है कि हर बंदा दूजे नूं ना रब दे बारे दे विच कुछ ना कुछ दसन लगा होया है, कुछ ना कुछ गल्लां दूजे नाल सांझियां करन लगा होया है कि रब इस तरह का है, रब आ कर दिंदा है, रब ओ कर दिंदा है, ठीक है ना, रब का न्याय इस तरीके नाल होवेगा। ये गल्लां दस रहा है, पर यह गल्लां जिहड़ा दस रहा है ना उहदे अपने अंदर कई तरह के भरम जिहड़े ने उह बैठे हुए ने। आप अजे दुविधा तो बाहर नहीं निकल सकिया, आप अज भी काम क्रोध लोभ मोह हंकार दे भैड़े प्रभाव दे हेठां नप्पिया पिया है। भटकना अज भी उहदे अंदर चलदी पई है। की भटकना चलदी पई है? भटकना यह है कि इहनूं अजे तक यह गल समझ नहीं आई कि मानवता दे विच सारे एक समान ने, ठीक है ना। यह अज भी मेर तेर करदा पिया है, अज भी किसी नूं यह झूठा कहिंदा है ते अपने आप नूं सच्चा कहिंदा है। दूजे का भी यही हाल है, वह अपने आप नूं सच्चा कह रहा है ते दूजे नूं झूठा कह रहा है, ठीक है ना। ये हालात जिहड़े ने वह वापरदे पए ने। ते कबीर जी की कहिंदे ने, वेद कतेब कहो मत झूठे। कतेब दा अर्थ हुंदा है इस्लाम मत दीआं पुस्तकां, ते वेदां दा अर्थ है हिंदू मत दीआं पुस्तकां, ठीक है ना। वेदां नूं पढ़न वाले वह की कह रहे ने, कतेब जिहड़े ने उहनां दे विच झूठ लिखिया होया है। ते इसे तरीके नाल जिहड़े कतेबां नूं पढ़न वाले ने वह कह रहे ने वेदां दे विच झूठ लिखिया होया है। ते एक दूजे दे उत्ते ना इल्जामबाजी हो रही है, वह उहनूं झूठा कह रहा है, वह उहनूं झूठा कह रहा है। जदों भगत कबीर जी ये चीज़ वेखते ने समाज दे विच तां उह ये गल कहिंदे ने, कहिंदे तुसीं एक दूजे नूं झूठा झूठा कही जांदे हो भी उहदे च झूठ है, उहदे च झूठ है। कहिंदे आ जिहड़ी कारवाई तुसीं करदे पए हो ना एक दूजे नूं झूठा कहण वाली, यह बंद करो। वेद कतेब कहो मत झूठे, इन्हां चक्करां दे विच ना पाओ कि वह झूठा है जां वह झूठा है। इस कार्रवाई नूं बंद करो। असल विच झूठा पता कौन है? झूठा जो ना विचारै।
असल दे वेच झूठा ते ओ है जेड़ा विचारदा नहीं है। किसनू नहीं विचारदा? जेड़ा सच नू नहीं विचारदा। जिसने अपने जीवन दे अंदर सच नू नहीं विचारिया, जिसने अपने जीवन दे अंदर चंगे गुणा नू नहीं विचारिया, जिन्हें संतोख नू, दया नू, धीरज नू, ईमानदारी नू नहीं विचारिया, जिसने सच्चे धर्म नू नहीं पछाणिया, सर्व धर्म मह श्रेष्ठ धर्म, हर को नाम जप निर्मल कर्म, जिसने चंगे गुणा नू नहीं विचारिया, सच नू नहीं विचारिया, सच्चे ज्ञान नू नहीं विचारिया, असल दे विच झूठा ते ओ है। तुसी एक दूजे नू झूठा झूठा कहण लगे होए हो कि तेरे ग्रंथ विच झूठ लिखे है, वह कहिंदा तेरे ग्रंथ विच झूठ लिखे है, वह कहिंदा तू झूठा है, तो दूजा कहिंदा है तू झूठा है। बस ये लड़ाई जिहड़ी है ना आपस दे विच चली जा रही है, पर सच वाले पासे नू फोकस करना है बंदे ने, इस पासे नू इन्हां लोकां दा ध्यान ही नहीं है। इत्थों दी इह गल साडे सामने आ गई कि इत्थे सच दी गल कीती गई है कि सच जिहड़ा है ना उहनू विचारो। जिस मनुख दे पल्ले सच नहीं ना होवेगा, वह बंदा दूजियां नू भावें जिन्नियां मर्जी न्यां दियां गल्लां दस लवे पर उहदे अंदर भटकना बनी रहेगी। मुल्ला कहो न्याओ खुदाई, तेरे मन का भरम ना जाई, पर मन का भरम जिहड़ा है वह दूर होवेगा नहीं, क्योंकि सच समझ नहीं आया। तो सच की है? सच सभना का खसम है। असल दे विच ये सच जिहड़ा है यही तो खुदा है, यह सच जिहड़ा है यही तो रब है, पर इस सच नाल सांझ नहीं पाई। जीवन दे विच झूठ भरिया पिया है, जीवन दे विच सच्चाई है नहीं। तो बंदा ये गल कही जांदा है मैं रब नाल सांझ पा के बैठा होया वा, ठीक है ना। इहदा मतलब एक भटकना जिहड़ी है अंदर चलदी पई है। इत्थे मैं एक गल दा होर जिक्र करदे हां, कई लोग जो इस पंक्ति दे अर्थ करदे ने ना कि वेद कतेब कहो मत झूठे, झूठा जो ना विचारै, वह ये अर्थ इस तरीके नाल कर रहे होंदे ने भी झूठा बंदा वह है जिहड़ा कतेबां नू ते वेदां नू नहीं विचारदा। गुरबाणी जिहड़ी है ना सानू किसी भी धार्मिक ग्रंथ वाले पासे नू नहीं तोड़दी। गुरबाणी सानू यह समझाउंदी है सच तेरे अंदर है, चंगे गुण तेरे अंदर ने, ज्ञान गुरु तेरे अंदर है, ठीक है ना। तू इन्हां नाल सांझ पा के अपने जीवन नू सवारना है। ते अगली पंक्ति विच कहिंदे ने जाओ सब मह एक खुदाए कहत हो तो क्यों मुर्गी मारे। हुण सवाल पुछिया सी ना कुठे दा, गौर करियो की कह रहे ने। कहिंदे ने हे मुल्ला एक पासे तू ये गल प्रचारदा फिरदा है कि खुदा जिहड़ा है ना, रब जिहड़ा है ना, वह सारिआं दे विच ही है। हुण वेखो बहुते लोग ये गल्लां अज करदे फिरदे ने कि रब जिहड़ा है वह सारिआं दे विच ही है, पर रब नू पछाणदे नहीं कि रब है कौन है। वैसे तो रब वेखो गुणा दे रूप दे विच मेरे अंदर है, सच्चे ज्ञान दे रूप दे विच मेरे अंदर है, कुदरती निजमां दे रूप दे विच मेरे अंदर भी है, तो सारी कायनात दे विच उह समाया होया है, ठीक है ना। हुण बहुते लोग सच्चे रब नू पछाणदे नहीं, पर उन्होंने अपना एक खुदा बनाया होया है जिहदे बारे च इह गल कही जांदे ने कि हाँ सारी जगह दे उत्ते रमिया होया है। तां इत्थे कह रहे ने जो सब मह एक खुदाए कहत हो, हे मुल्ला जे तू सारिआं दे विच ही खुदा नू समझदा है कि खुदा जिहड़ा है उह सारिआं दे विच ही है, तू इह गल कहना है कि खुदा सारिआं दे विच है तो क्यों मुर्गी मारे, तो फिर तू मुर्गी क्यों मारदा है। हुण गौर करियो जेडे लोग जोर शोर नाल यह प्रचार करते ने ना कि मीट खाना नहीं चाहिदा, वह लोग इस पंक्ति की वरतों करते ने कि वेखो जी इत्थे गुरबाणी दे विच आ रहा है कि जो सब मह एक खुदाए कहत हो तो क्यों मुर्गी मारे, कि जे सारिआं दे विच तुसी ये गल कहिंदे हो कि खुदा है तो फिर तुसी मुर्गी क्यों मारदे पए हो, मुर्गा क्यों मार रहे हो, बकरा क्यों मार रहे हो। पर गौर करियो इस शब्द दे विच जिहड़ी गल चलदी पई है ना एक मुल्लां दे नाल चलदी पई है, तो जदों मुल्ला मारदा है किसी भी जीव नू भावें मुर्गी होवे, बकरा होवे, मुर्गा होवे, कुछ भी होवे, ठीक है ना, जदों वह मारदा है तो मारन तो पहला करदा की है कलमा पढ़दा है।
ਜਦੋਂ ਕਲਮਾ ਪੜ੍ਹਦਾ ਹੈ ਨਾ ਕਿਹਨੂੰ ਧਿਆਉਂਦਾ ਹੈ? ਆਪਣੇ ਖੁਦਾ ਨੂੰ ਉਸ ਸਮੇਂ ਉਹ ਧਿਆਰਿਆ ਹੁੰਦਾ ਹੈ। ਅਤੇ ਜਿਹੜੀ ਉਹਨੇ ਮੁਰਗੀ ਮਾਰਨੀ ਹੈ ਜਾਂ ਜਿਹੜਾ ਉਹਨੇ ਬੱਕਰਾ ਮਾਰਨਾ ਹੈ ਨਾ, ਕਲਮਾ ਪੜ੍ਹਨ ਤੋਂ ਬਾਅਦ ਉਹਨੇ ਮਾਰਨਾ ਹੈ, ਭਾਵ ਉਹਨੇ ਖੁਦਾ ਦੇ ਨਾਂ ਦੇ ਉੱਤੇ ਉਹਨੂੰ ਮਾਰਨਾ ਹੈ, ਰੱਬ ਦੇ ਨਾਂ ਦੇ ਉੱਤੇ ਉਹਨੂੰ ਮਾਰਨਾ ਹੈ। ਜਿਹੜਾ ਇਹ ਖੁਦਾ ਦੇ ਨਾਂ ਦੇ ਉੱਤੇ ਮਾਰਨਾ ਹੈ ਨਾ ਕਿ ਮੈਂ ਖੁਦਾ ਨੂੰ ਭੇਟ ਕਰ ਰਿਹਾ ਹਾਂ, ਜਿਹੜਾ ਇਹ ਖੁਦਾ ਦੇ ਨਾਂ ਦੇ ਉੱਤੇ ਮਾਰਨਾ ਹੈ, ਜਿਹੜਾ ਇਹ ਰੱਬ ਦੇ ਨਾਂ ਦੇ ਉੱਤੇ ਮਾਰਨਾ ਹੈ ਜਾਂ ਗੁਰੂ ਦੇ ਨਾਂ ਦੇ ਉੱਤੇ ਮਾਰਨਾ ਹੈ, ਇਸ ਚੀਜ਼ ਦੀ ਮਨਾਈ ਕੀਤੀ ਗਈ ਹੈ ਗੁਰਮਤਿ ਦੇ ਵਿੱਚ ਕਿ ਜੇ ਭਲਿਆ ਤੂੰ ਖਾਣਾ ਹੀ ਹੈ ਤਾਂ ਠੀਕ ਹੈ, ਤੂੰ ਖਾ ਲੈ, ਤੇਰੀ ਮਰਜ਼ੀ ਹੈ, ਤੂੰ ਮਾਸ ਖਾਣਾ ਚਾਹੁੰਦਾ ਹੈ ਤੂੰ ਖਾ ਲੈ, ਪਰ ਜਦੋਂ ਤੂੰ ਖਾਣਾ ਹੈ ਤੇ ਉਸ ਸਮੇਂ ਤੂੰ ਇਹ ਕਿਉਂ ਕਹਿੰਦਾ ਹੈ ਕਿ ਇਹ ਮੈਂ ਖੁਦਾ ਵਾਸਤੇ ਕਰ ਰਿਹਾ ਜੋ ਕਰ ਰਿਹਾ, ਉਸ ਸਮੇਂ ਤੂੰ ਖੁਦਾ ਦਾ ਨਾਂ ਕਿਉਂ ਲੈਣਾ ਹੈ? ਭਗਤ ਕਬੀਰ ਜੀ ਦਾ ਇੱਕ ਹੋਰ ਸ਼ਬਦ ਹੈ ਨਾ ਜਿੱਥੇ ਉਹ ਪੁਜਾਰੀ ਦੇ ਨਾਲ ਗੱਲਬਾਤ ਕਰਦੇ ਪਏ ਨੇ, ਪੁਜਾਰੀ ਜਿਹੜਾ ਹੈ ਉਹ ਵੈਸੇ ਕਹਿੰਦਾ ਹੈ ਕਿ ਮਾਸ ਨਹੀਂ ਖਾਣਾ ਚਾਹੀਦਾ, ਮਾਸ ਦਾ ਉਹ ਵਿਰੋਧੀ ਹੈ, ਜੀਵ ਹੱਤਿਆ ਨੂੰ ਉਹ ਪਾਪ ਕਹਿੰਦਾ ਹੈ, ਪਰ ਜਦੋਂ ਯੱਗ ਕੀਤਾ ਜਾਂਦਾ ਹੈ ਉਸ ਸਮੇਂ ਬਲੀ ਦਿੱਤੀ ਜਾਂਦੀ ਹੈ, ਕਿਸੇ ਨਾ ਕਿਸੇ ਜੀਵ ਨੂੰ ਮਾਰਿਆ ਜਾਂਦਾ ਹੈ। ਬਾਬਾ ਨਾਨਕ ਜੀ ਨੇ ਵੀ ਲਿਖਿਆ ਨਾ, ਗੈਂਡਾ ਮਾਰ ਹੋਮ ਯੱਗ ਕੀਏ ਦੇਵਤਿਆਂ ਕੀ ਬਾਣੇ, ਕਿ ਗੈਂਡੇ ਨੂੰ ਮਾਰਿਆ ਜਾ ਰਿਹਾ ਹੈ। ਕਾਹਦੇ ਵਾਸਤੇ ਮਾਰਿਆ ਜਾ ਰਿਹਾ ਹੈ? ਕਿਉਂਕਿ ਹੋਮ ਯੱਗ ਕਰਨਾ ਹੈ, ਇੱਕ ਯੱਗ ਹੋਣਾ ਹੈ, ਦੇਵਤਿਆਂ ਕੀ ਬਾਣੇ, ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਵਾਸਤੇ, ਠੀਕ ਹੈ ਨਾ। ਇੱਕ ਪਾਸੇ ਪੁਜਾਰੀ ਇਹ ਗੱਲ ਕਹਿੰਦਾ ਕਿ ਜੀਵ ਹੱਤਿਆ ਨਹੀਂ ਕਰਨੀ ਚਾਹੀਦੀ, ਤਾਂ ਭਗਤ ਕਬੀਰ ਜੀ ਉਸ ਪੁਜਾਰੀ ਨਾਲ ਜਦੋਂ ਗੱਲਬਾਤ ਕਰਦੇ ਨੇ ਤੇ ਕਹਿੰਦੇ ਨੇ ਜੀ ਬੱਧੋ ਸੋ ਧਰਮ ਕਰ ਥਾਪੋ, ਤੁਸੀਂ ਇਹ ਜੀਵਾਂ ਨੂੰ ਮਾਰ ਰਹੇ ਹੋ ਆਪਣਾ ਯੱਗ ਕਰਨ ਵਾਸਤੇ ਤੇ ਇਹਨੂੰ ਤੁਸੀਂ ਧਰਮ ਦਾ ਨਾਮ ਦਿੰਦੇ ਪਏ ਹੋ। ਅਧਰਮ ਕਹੋ ਕੱਤ ਭਾਈ, ਫਿਰ ਅਧਰਮ ਕੀ ਹੈ? ਜੇ ਤੁਸੀਂ ਧਰਮ ਦੇ ਨਾਂ ਦੇ ਉੱਤੇ, ਜੇ ਤੁਸੀਂ ਆਪਣੇ ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ, ਆਪਣੇ ਰੱਬ ਦੇ ਨਾਂ ਦੇ ਉੱਤੇ ਜੀਵ ਨੂੰ ਮਾਰਦੇ ਪਏ ਹੋ ਤੇ ਇਹਨੂੰ ਧਰਮ ਕਹਿੰਦੇ ਪਏ ਹੋ, ਫਿਰ ਅਧਰਮ ਕੀ ਹੈ? ਅਧਰਮ ਕਹੋ ਕੱਤ ਭਾਈ, ਆਪਸ ਕੋ ਮੁਨੀਵਰ ਕਰ ਥਾਪੋ, ਆਪਣੇ ਆਪ ਨੂੰ ਤੁਸੀਂ ਫਿਰ ਵੀ ਰਿਸ਼ੀ ਮੁਨੀ ਗਿਣਦੇ ਹੋ। ਇੱਕ ਪਾਸੇ ਤੁਸੀਂ ਜੀਵ ਹੱਤਿਆ ਦਾ ਵਿਰੋਧ ਕਰਦੇ ਹੋ ਕਿ ਜੀਵ ਹੱਤਿਆ ਨਹੀਂ ਹੋਣੀ ਚਾਹੀਦੀ, ਦੂਜੇ ਪਾਸੇ ਤੁਸੀਂ ਜੀਵ ਮਾਰੀ ਵੀ ਜਾ ਰਹੇ ਹੋ, ਠੀਕ ਹੈ ਨਾ, ਯੱਗ ਕਰਨ ਵਾਸਤੇ ਤੁਸੀਂ ਜੀਵ ਮਾਰ ਰਹੇ ਹੋ। ਆਪਸ ਕੋ ਮੁਨੀਵਰ ਕਰ ਥਾਪੋ, ਫਿਰ ਵੀ ਤੁਸੀਂ ਆਪਣੇ ਆਪ ਨੂੰ ਰਿਸ਼ੀ ਮੁਨੀ ਕਹਿੰਦੇ ਹੋ। ਕਾਕੋ ਕਹੋ ਕਸਾਈ, ਫਿਰ ਕਸਾਈ ਕਿਹਨੂੰ ਆਖੋਗੇ? ਉਹ ਜਿਹੜਾ ਕਸਾਈ ਦੁਕਾਨ ਦੇ ਵਿੱਚ ਬਹਿ ਕੇ ਬੱਕਰੇ ਝਟਕਾਉਂਦਾ ਹੈ ਉਹ ਤਾਂ ਫਿਰ ਆਪਣੀ ਕਿਰਤ ਕਰਦਾ ਪਿਆ ਹੈ, ਠੀਕ ਹੈ ਨਾ। ਉਸ ਕਸਾਈ ਨੂੰ ਤੇ ਕਿੰਨੀਆਂ ਮਾੜੀਆਂ ਨਿਗਾਹਾਂ ਦੇ ਨਾਲ ਤੁਸੀਂ ਲੋਕ ਵੇਖਦੇ ਹੋ, ਪਰ ਜਦੋਂ ਤੁਸੀਂ ਆਪ ਜੀਵ ਨੂੰ ਮਾਰਦੇ ਹੋ ਤੇ ਉਦੋਂ ਤੁਸੀਂ ਇਹਨੂੰ ਧਰਮ ਦਾ ਨਾਮ ਦਿੰਦੇ ਪਏ ਹੋ। ਵਾਹ, ਕਿੱਡੀ ਕਮਾਲ ਦੀ ਗੱਲ ਹੈ। ਅਸਲ ਦੇ ਵਿੱਚ ਜਿੰਨਾ ਵੀ ਪੁਜਾਰੀ ਲਾਣਾ ਹੈ ਨਾ, ਭਾਵੇਂ ਉਹ ਕਿਸੇ ਵੀ ਮਤ ਨਾਲ ਸੰਬੰਧ ਰੱਖਣ ਵਾਲਾ ਹੋਵੇ, ਜਦੋਂ ਉਹ ਆਪ ਮਾਸ ਖਾਣਾ ਚਾਹੁੰਦਾ ਸੀ ਨਾ, ਉਹਨੇ ਕੀਤਾ ਕੀ? ਉਹਨੇ ਆਪਣੇ ਰੱਬ ਦਾ ਨਾਂ ਲਾਇਆ, ਉਹਨੇ ਆਪਣੇ ਖੁਦਾ ਦਾ ਨਾਂ ਲਾਇਆ, ਠੀਕ ਹੈ ਨਾ, ਉਹਨੇ ਆਪਣੇ ਗੁਰੂ ਦਾ ਨਾਂ ਲਾਇਆ। ਜਿਵੇਂ ਹਜ਼ੂਰ ਸਾਹਿਬ ਦੇ ਵਿੱਚ ਵੀ ਬੱਕਰਾ ਝਟਕਾਇਆ ਜਾਂਦਾ ਹੈ, ਉੱਥੇ ਵੀ ਇਹੀ ਗੱਲ ਹੈ। ਕਿਹਨੂੰ ਖੁਸ਼ ਕਰ ਰਹੇ ਹਾਂ ਜੀ? ਉਹ ਕਹਿੰਦੇ ਗੁਰੂ ਨੂੰ ਖੁਸ਼ ਕਰ ਰਹੇ ਹਾਂ। ਬੱਕਰੇ ਦਾ ਸਿਰ ਵੱਢਿਆ ਜਾਂਦਾ ਹੈ, ਬਾਟੇ ਦੇ ਵਿੱਚ ਪਾ ਕੇ ਅੰਦਰ ਗੁਰਦੁਆਰੇ 'ਚ ਲੈ ਕੇ ਜਾਂਦੇ ਨੇ, ਸ਼ਸਤਰਾਂ ਨੂੰ ਖੂਨ ਲਾਉਂਦੇ ਨੇ, ਠੀਕ ਹੈ ਨਾ, ਵੀਡੀਓਜ਼ ਤੁਸੀਂ ਵੀ ਵੇਖੀਆਂ ਨੇ। ਸੋ ਇਹ ਜੋ ਕੁਝ ਵੀ ਚੱਲਦਾ ਪਿਆ ਹੈ ਇਹ ਸਭ ਕੀ ਹੈ? ਇਹ ਸਭ ਅਧਰਮ ਹੈ। ਇਸ ਨੂੰ ਧਰਮ ਦਾ ਨਾਮ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਧਰਮ ਜਿਹੜਾ ਹੈ ਨਾ ਉਹ ਕੀ ਹੁੰਦਾ ਹੈ? ਉਹ ਹੁੰਦਾ ਹੈ ਚੰਗੇ ਗੁਣਾਂ ਨੂੰ ਜੀਵਨ ਦੇ ਵਿੱਚ ਕਮਾਉਣਾ। ਸਰਬ ਧਰਮ ਮਹਿ ਸ਼੍ਰੇਸ਼ਠ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਸੱਚ ਨੂੰ ਜੀਵਨ ਵਿੱਚ ਕਮਾਉਣਾ, ਸੰਤੋਖ ਨੂੰ ਜੀਵਨ ਵਿੱਚ ਕਮਾਉਣਾ, ਦਇਆ ਨੂੰ ਜੀਵਨ ਵਿੱਚ ਕਮਾਉਣਾ, ਚੰਗੇ ਗੁਣਾਂ ਨੂੰ ਜੀਵਨ ਵਿੱਚ ਕਮਾ ਕੇ ਨੇਕ ਕਰਮ ਕਰਨੇ, ਇਸ ਨੂੰ ਗੁਰਬਾਣੀ ਦੇ ਵਿੱਚ ਧਰਮ ਦਾ ਨਾਮ ਦਿੱਤਾ ਗਿਆ ਹੈ। ਪਰ ਇਹਨਾਂ ਲੋਕਾਂ ਨੇ ਪਖੰਡ ਫੜਿਆ ਹੋਇਆ ਹੈ। ਠੀਕ ਹੈ, ਜੇ ਕੋਈ ਬੰਦਾ ਮਾਸ ਖਾਣਾ ਚਾਹੁੰਦਾ ਹੈ ਉਹਦਾ ਆਪਣਾ ਨਿੱਜੀ ਵਿਸ਼ਾ ਹੈ, ਠੀਕ ਹੈ ਨਾ, ਉਹਦਾ ਆਪਣਾ ਨਿੱਜੀ ਵਿਸ਼ਾ ਹੈ, ਉਹ ਖਾਣਾ ਚਾਹੁੰਦਾ ਹੈ ਖਾ ਸਕਦਾ ਹੈ। ਪਰ ਗੁਰਬਾਣੀ ਦੇ ਵਿੱਚ ਇਹ ਓਬਜੈਕਸ਼ਨ ਇਸ ਕਰਕੇ ਆਇਆ ਕਿਉਂਕਿ ਰੱਬ ਦੇ ਨਾਂ ਦੇ ਉੱਤੇ ਮਾਰਿਆ ਜਾ ਰਿਹਾ ਹੈ, ਖੁਦਾ ਦੇ ਨਾਂ ਦੇ ਉੱਤੇ ਮਾਰਿਆ ਜਾ ਰਿਹਾ ਹੈ। ਧਰਮ ਦੇ ਨਾਂ ਦੇ ਉੱਤੇ ਜਦੋਂ ਕੋਈ ਜੀਵ ਮਾਰਿਆ ਜਾਂਦਾ ਹੈ, ਗੁਰਬਾਣੀ ਉੱਥੇ ਓਬਜੈਕਸ਼ਨ ਕਰਦੀ ਹੈ ਕਿ ਭਾਈ ਇਹ ਕੰਮ ਜਿਹੜਾ ਹੈ ਨਾ ਇਹ ਗਲਤ ਹੁੰਦਾ ਪਿਆ ਹੈ,
ਇਹ ਕੰਮ ਨਹੀਂ ਹੋਣਾ ਚਾਹੀਦਾ। ਜੇ ਤੂੰ ਖਾਣਾ ਹੈ ਤੇਰੀ ਮਰਜ਼ੀ ਹੈ, ਤੂੰ ਵੈਸੇ ਖਾ ਲੈ, ਠੀਕ ਹੈ, ਪਰ ਇਹ ਪਖੰਡ ਨਾ ਕਰ ਕਿ ਮੈਂ ਰੱਬ ਦੇ ਨਾਂ ਦੇ ਉੱਤੇ ਮਾਰ ਰਿਹਾ ਜਾਂ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਵਾਸਤੇ ਕਰ ਰਿਹਾ, ਗੁਰੂ ਨੂੰ ਖੁਸ਼ ਕਰਨ ਵਾਸਤੇ ਕਰ ਰਿਹਾ ਜਾਂ ਅੱਲਾ ਨੂੰ ਖੁਦਾ ਨੂੰ ਖੁਸ਼ ਕਰਨ ਵਾਸਤੇ ਕਰਦਾ ਪਿਆ। ਇਹ ਕੰਮ ਨਾ ਕਰ, ਇਹ ਕੰਮ ਜੋ ਹੈ ਉਹ ਸਿਰੇ ਦਾ ਅਧਰਮ ਹੈ। ਹੁਣ ਜਿਹੜੀ ਇਸ ਪੰਕਤੀ ਦੇ ਵਿੱਚ ਵੀ ਗੱਲ ਆ ਰਹੀ ਹੈ ਨਾ, ਜੋ ਸਭ ਮੈਂ ਏਕ ਖੁਦਾਏ ਕਹਿਤ ਹੋ ਤਾਂ ਕਿਉਂ ਮੁਰਗੀ ਮਾਰੇ, ਇੱਥੇ ਵੀ ਗੱਲ ਕਾਹਦੀ ਚੱਲਦੀ ਪਈ ਹੈ? ਜਿਹੜੇ ਲੋਕ ਅੱਲਾ ਦਾ ਨਾਂ ਲੈ ਕੇ, ਖੁਦਾ ਦਾ ਨਾਂ ਲੈ ਕੇ ਜੀਵ ਨੂੰ ਮਾਰ ਰਹੇ ਨੇ, ਉਹਨਾਂ ਦੇ ਬਾਰੇ ਦੇ ਵਿੱਚ ਗੱਲ ਚੱਲਦੀ ਪਈ ਹੈ ਵੀ ਇੱਕ ਪਾਸੇ ਤੂੰ ਇਹ ਗੱਲ ਕਹਿਣਾ ਕਿ ਸਾਰਿਆਂ ਦੇ ਵਿੱਚ ਹੀ ਖੁਦਾ ਹੈ, ਜੇ ਸਾਰਿਆਂ ਦੇ ਵਿੱਚ ਖੁਦਾ ਹੈ ਤਾਂ ਫਿਰ ਤੂੰ ਇਸ ਮੁਰਗੀ ਦੀ ਕੁਰਬਾਨੀ ਕਿਉਂ ਦੇਣ ਲੱਗਾ ਹੋਇਆ, ਠੀਕ ਹੈ ਨਾ? ਇੱਕ ਪਾਸੇ ਤੂੰ ਇਹ ਕਹਿੰਦਾ ਸਾਰਿਆਂ ਦੇ ਵਿੱਚ ਖੁਦਾ ਹੈ ਤਾਂ ਫਿਰ ਤੂੰ ਮੁਰਗੀ ਦੀ ਕੁਰਬਾਨੀ ਕਿਉਂ ਦੇ ਰਿਹਾ? ਉਸੇ ਹੀ ਖੁਦਾ ਨੂੰ ਖੁਸ਼ ਕਰਨ ਵਾਸਤੇ। ਜੇ ਉਹ ਮੁਰਗੀ ਦੇ ਵਿੱਚ ਵੀ ਹੈਗਾ ਤਾਂ ਉਹਨੂੰ ਹੀ ਖੁਸ਼ ਕਰਨ ਦੇ ਵਾਸਤੇ ਤੂੰ ਉਹਦੀ ਕੁਰਬਾਨੀ ਕਿਉਂ ਦੇ ਰਿਹਾ? ਉਹ ਤਾਂ ਮੁਰਗੀ ਦੇ ਵਿੱਚ ਜੇ ਹੈਗਾ ਤਾਂ ਉਹ ਤਾਂ ਉੱਥੇ ਖੁਸ਼ ਹੋਵੇਗਾ ਨਾ, ਫਿਰ ਉਹਨੂੰ ਖੁਦਾ ਦੇ ਨਾਂ ਦੇ ਉੱਤੇ ਕਿਉਂ ਮਾਰਦਾ ਪਿਆ? ਠੀਕ ਹੈ, ਵੈਸੇ ਖਾਣਾ ਉਹ ਤੇਰਾ ਨਿੱਜੀ ਵਿਸ਼ਾ ਹੋ ਸਕਦਾ, ਪਰ ਇਹ ਨਾ ਕਹਿ ਕਿ ਇਹ ਮੈਂ ਖੁਦਾ ਵਾਸਤੇ ਕਰ ਰਿਹਾ, ਇਹ ਮੈਂ ਅੱਲਾ ਦੇ ਨਾਂ ਦੇ ਉੱਤੇ ਕਰ ਰਿਹਾ, ਇਹ ਮੈਂ ਧਰਮ ਦੇ ਨਾਂ ਦੇ ਉੱਤੇ ਕਰ ਰਿਹਾ, ਇਹ ਮੈਂ ਗੁਰੂ ਦੇ ਨਾਂ ਦੇ ਉੱਤੇ ਕਰ ਰਿਹਾ, ਇਹ ਮੈਂ ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਕਰ ਰਿਹਾ, ਇਹੋ ਜਿਹੀਆਂ ਗੱਲਾਂ ਕਰਨੀਆਂ ਬੰਦ ਕਰ ਦੇ। ਵੈਸੇ ਛਕਣਾ ਹੈ ਤੂੰ ਛਕੀ ਜਾ, ਉਹ ਤੇਰਾ ਨਿੱਜੀ ਵਿਸ਼ਾ ਹੈ, ਕਿਉਂਕਿ ਕਿਸੇ ਨੂੰ ਵੀ ਇੱਥੇ ਰੋਕਿਆ ਨਹੀਂ ਜਾ ਸਕਦਾ ਅਤੇ ਨਾ ਹੀ ਕੋਈ ਗੱਲ ਮੰਨਣ ਨੂੰ ਤਿਆਰ ਹੁੰਦਾ ਹੈ। ਜਿਸ ਬੰਦੇ ਨੇ ਖਾਣਾ ਹੈ ਉਹਨੇ ਖਾਈ ਜਾਣਾ ਹੈ, ਜਿਹਨੇ ਨਹੀਂ ਖਾਣਾ ਉਹਨੇ ਨਹੀਂ ਖਾਣਾ। ਹਰ ਬੰਦੇ ਦਾ ਆਪਣਾ ਆਪਣਾ ਨਿੱਜੀ ਵਿਸ਼ਾ ਹੈ। ਨਾਲੇ ਗੁਰਬਾਣੀ ਦੇ ਵਿੱਚ ਤਾਂ ਇੱਥੋਂ ਤੱਕ ਇਹ ਗੱਲ ਕਹਿ ਦਿੱਤੀ ਹੈ ਨਾ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਇਹ ਮਾਸ ਮਾਸ ਕਰਕੇ ਮੂਰਖ ਹੀ ਝਗੜਦੇ ਨੇ, ਇੱਕ ਕਹਿ ਰਿਹਾ ਖਾਣਾ ਚਾਹੀਦਾ, ਦੂਜਾ ਕਹਿ ਰਿਹਾ ਨਹੀਂ ਖਾਣਾ ਚਾਹੀਦਾ। ਗੁਰਬਾਣੀ ਕਹਿੰਦੀ ਹੈ ਦੋਵੇਂ ਹੀ ਮੂਰਖ ਨੇ, ਇਹਨਾਂ ਨੂੰ ਸੱਚੇ ਗਿਆਨ ਦੇ ਬਾਰੇ ਦੇ ਵਿੱਚ ਪਤਾ ਹੀ ਕੱਖ ਨਹੀਂ ਹੈ। ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮੈਂ ਪਾਪ ਸਮਾਣੇ, ਕਿ ਇੱਕ ਪਾਸੇ ਤੁਸੀਂ ਮਾਸ ਦੀ ਕੁੱਕੜ ਬੱਕਰੇ ਦੀ ਗੱਲ ਕਰਦੇ ਹੋ ਅਤੇ ਦੂਜੇ ਪਾਸੇ ਸਾਗ ਜਿਹੜਾ ਹੈ ਉਹ ਵੀ ਤਾਂ ਮਾਰਿਆ ਹੀ ਜਾ ਰਿਹਾ ਨਾ। ਜੀਵ ਤਾਂ ਸਾਗ ਵੀ ਹੈਗਾ ਏ, ਠੀਕ ਹੈ ਨਾ, ਜੀਵ ਜਿਹੜਾ ਹੈ ਉਹ ਕੁੱਕੜ ਬੱਕਰਾ ਵੀ ਹੈਗਾ ਏ, ਜੀਵ ਤਾਂ ਦੋਵੇਂ ਹੀ ਨੇ, ਫਿਰ ਲੜਾਈ ਕਾਹਦੀ ਹੈ? ਜਿਹਨੇ ਖਾਣਾ ਹੈ ਉਹਦੀ ਆਪਣੀ ਮਰਜ਼ੀ ਹੈ, ਜਿਹਨੇ ਨਹੀਂ ਖਾਣਾ ਉਹਦੀ ਆਪਣੀ ਮਰਜ਼ੀ ਹੈ। ਲੜਾਈ ਨਾ ਕਰੋ, ਕਿਉਂਕਿ ਦੋਵੇਂ ਹੀ ਜੀਵਾਂ ਨੂੰ ਮਾਰ ਰਹੇ ਨੇ। ਜਿਨ੍ਹਾਂ ਨੇ ਮੀਟ ਦਾ ਵਿਸ਼ਾ ਪੂਰੀ ਡਿਟੇਲ ਦੇ ਵਿੱਚ ਸੁਣਨਾ ਹੋਵੇ, ਮੈਂ ਫਿਰ ਬੇਨਤੀ ਕਰਦਾ, ਉੱਪਰ ਆਈ ਬਟਨ ਦੇ ਵਿੱਚ ਮੈਂ ਵੀਡੀਓ ਦਾ ਲਿੰਕ ਦਿੱਤਾ ਹੋਇਆ ਹੈ। ਵੀਡੀਓ ਦਾ ਟਾਈਟਲ ਹੈ ਹਰ ਬੰਦਾ ਮਾਸ ਖਾਂਦਾ ਹੈ। ਫੇਸਬੁੱਕ ਦੇ ਉੱਤੇ ਵੀ ਤੁਸੀਂ ਸਕਰੋਲ ਕਰੋਗੇ ਤਾਂ ਤੁਹਾਨੂੰ ਉੱਥੇ ਵੀ ਇਹ ਵੀਡੀਓ ਨਜ਼ਰ ਆ ਜਾਏਗੀ। ਉੱਥੇ ਜਾ ਕੇ ਤੁਸੀਂ ਡਿਟੇਲ ਦੇ ਵਿੱਚ ਇਸ ਵੀਡੀਓ ਨੂੰ ਸੁਣ ਲਿਓ, ਮਾਸ ਦਾ ਵਿਸ਼ਾ ਉੱਥੇ ਕਲੀਅਰ ਕੀਤਾ ਗਿਆ ਹੈ। ਇਸ ਵੀਡੀਓ ਦੇ ਵਿੱਚ ਮੈਂ ਬਹੁਤੀ ਡਿਟੇਲ ਦੇ ਵਿੱਚ ਨਹੀਂ ਜਾ ਰਿਹਾ। ਅੱਗੇ ਕਹਿੰਦੇ ਨੇ ਪੱਕਰ ਜੀਓ ਆਨਿਆਂ ਦੇਹ ਬਿਨਾਸ਼ੀ, ਹੇ ਮੁੱਲਾ ਤੁਸੀਂ ਲੋਕ ਕਰਦੇ ਕੀ ਹੋ, ਜੀਵ ਨੂੰ ਪਕੜ ਲੈਂਦੇ ਹੋ। ਪੱਕਰ ਜੀਓ ਆਨੇ ਆ ਦੇਹ ਬਿਨਾਸ਼ੀ, ਅਤੇ ਉਹਦੀ ਦੇਹ ਦਾ ਤੁਸੀਂ ਵਿਨਾਸ਼ ਕਰ ਦਿੰਦੇ ਹੋ, ਭਾਵ ਉਹਨੂੰ ਮਾਰ ਦਿੰਦੇ ਹੋ। ਮਾਟੀ ਕੋ ਬਿਸਮਿਲ ਕੀਆ, ਅਤੇ ਕਰਦੇ ਕੀ ਹੋ, ਉਸ ਦੇ ਜਿਸਮ ਦੀ ਜੋ ਮਿੱਟੀ ਹੈ ਉਸ ਨੂੰ ਖੁਦਾ ਦੇ ਨਾਂ ਦੇ ਉੱਤੇ ਤੁਸੀਂ ਕੁਰਬਾਨ ਕਰ ਦਿੰਦੇ ਹੋ, ਅਤੇ ਕਹਿੰਦੇ ਹੋ ਕਿ ਇਹਦੇ ਨਾਲ ਸ਼ਾਇਦ ਖੁਦਾ ਜਿਹੜਾ ਹੈ ਉਹ ਖੁਸ਼ ਹੋਵੇਗਾ, ਉਹਦੀ ਨਜ਼ਰ ਭੇਟ ਤੁਸੀਂ ਇਹ ਕਰ ਦਿੰਦੇ ਹੋ। ਇਹ ਕੰਮ ਕਰਨਾ ਚੰਗਾ ਨਹੀਂ ਹੈ, ਇਹ ਕੰਮ ਤੁਸੀਂ ਗਲਤ ਕਰਦੇ ਪਏ ਹੋ। ਵੇਖੋ, ਸਵਾਲ ਪੁੱਛਿਆ ਗਿਆ ਸੀਗਾ ਕਿ ਕੁੱਠਾ ਕੀ ਹੈ। ਕੁੱਠੇ ਦਾ ਅਰਥ ਇਹੀ ਹੁੰਦਾ ਹੈ ਕਲਮਾ ਪੜ੍ਹ ਕੇ ਕਿਸੇ ਜੀਵ ਨੂੰ ਮਾਰਨਾ, ਠੀਕ ਹੈ ਨਾ। ਕੁਝ ਕੁ ਧਰਮ ਦੀਆਂ ਪੰਕਤੀਆਂ ਪੜ੍ਹ ਕੇ, ਜਿਹਨੂੰ ਕਿਹਾ ਜਾ ਰਿਹਾ ਕਿ ਧਰਮ ਦੀਆਂ ਪੰਕਤੀਆਂ ਨੇ, ਸਾਡੇ ਧਰਮ ਦੀਆਂ ਇਹ ਪੰਕਤੀਆਂ ਨੇ, ਕੁਝ ਕੁ ਲਾਈਨਾਂ ਨੇ, ਉਹਨਾਂ ਨੂੰ ਪੜ੍ਹ ਕੇ ਜਦੋਂ ਕਿਸੇ ਜੀਵ ਨੂੰ ਮਾਰਿਆ ਜਾਂਦਾ ਹੈ ਰੱਬ ਦੇ ਨਾਂ ਦੇ ਉੱਤੇ, ਖੁਦਾ ਦੇ ਨਾਂ ਦੇ ਉੱਤੇ ਜਦੋਂ ਕਿਸੇ ਜੀਵ ਨੂੰ ਮਾਰਿਆ ਜਾਂਦਾ ਹੈ, ਠੀਕ ਹੈ ਨਾ, ਉਸ ਨੂੰ ਕੁੱਠਾ ਕਿਹਾ ਜਾਂਦਾ ਹੈ। ਸੋ ਆਸ ਹੈ ਕਿ ਤੁਹਾਨੂੰ ਇਹ ਵਿਸ਼ਾ ਕਲੀਅਰ ਹੋ ਗਿਆ ਹੋਵੇਗਾ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਅਜੇ ਤੱਕ ਮੇਰਾ ਯੂਟਿਊਬ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ, ਆਲ 'ਤੇ ਕਲਿੱਕ ਕਰਿਓ ਤਾਂ ਕਿ ਜਦੋਂ ਵੀ ਨਵੀਂ ਵੀਡੀਓ ਅਪਲੋਡ ਕੀਤੀ ਜਾਵੇ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜ ਜਾਵੇ। ਧੰਨਵਾਦ।